वीडियो 1 लेख गर्भवती अवस्था में ਸ਼ੂਗਰ ਨਾਲ ਸਿਹਤਮੰਦ ਭੋਜਨ ਦੀ ਜਾਣ ਪਛਾਣ। ਸਲਾਈਡ 1 ਹੈਲੋ ਅਤੇ ਗਰਭਵਤੀ ਅਵਸਥਾ ਕੀ ਸ਼ੂਗਰ ਨਾਲ ਸਿਹਤਮੰਦ ਭੋਜਨ ਦੇ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਸਿਰਲੇਖ ਪੜ੍ਹੋ। स्लाइड 2 इस वीडियो में ਅਸੀਂ गर्भवती अवस्था की शुगर बारे महत्वपूर्ण सवालों का उत्तर देवांगे। इस बारे चर्चा करांगे कि ये की है, ये क्या है, ये किन्हां लक्षणां ਦਾ ਕਾਰਨ ਬਣ ਸਕਦੀ ਹੈ। ਇਹ ਤੁਹਾਨੂੰ ਅਤੇ ਤੁਹਾਡੇ ਬੱਚੇ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ ਅਤੇ ਉਸ ਤਰੀਕੇ ਜਿਨ੍ਹਾਂ ਨਾਲ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ। ਇਹ ਕੋਈ डिक्टेशन नहीं है। सिरलेख को पढ़ो। गर्भ अवस्था की शुगर या DGM शुगर की इस किस्म को दिया गया नाम है। गर्भावस्था के दौरान विकसित हुई है। ये आम तौर पर लगभग 26 हफ्तों के गर्भ ਵਿੱਚ ਵਿਕਸਿਤ होती है ਅਤੇ ਖੂਨ ਦੇ ਪ੍ਰਵਾਹ ਵਿੱਚ ਗਲੂਕੋਜ਼ ਜਾਂ ਖੰਡ ਦੀ ਮਾਤਰਾ ਵਿੱਚ ਵਾਧੇ ਦੁਆਰਾ ਇਸ ਦਾ ਵਰਣਨ ਕੀਤਾ ਜਾਂਦਾ ਹੈ। जब शरीर भोजन या पीने वाले पदार्थों को हजम करता है जिन्हां ਵਿੱਚ ਕਾਰਬੋਹਾਈਡਰੇਟ ਹੁੰਦੇ ਹਨ, ਸਰੀਰ ਦੇ ਮੁੱਖ ਪੌਸ਼ਟਿਕ ਤੱਤਾਂ ਵਿੱਚੋਂ ਇੱਕ, ਇਹ ਉनको ਇੱਕ ਕਿਸਮ की ਖੰਡ ਵਿੱਚ ਬਦਲ ਦਿੰਦਾ ਹੈ ਜਿਸ ਨੂੰ ਗਲੂਕੋਜ਼ ਬੋਲਾ ਜਾता है। ਇਹ ਗਲੂਕੋਜ਼ ਤੁਹਾਡੇ ਖੂਨ ਦੇ ਪ੍ਰਵਾਹ ਵਿੱਚ ਲੀਨ ਹੋ ਜਾता है ਜੋ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ बढ़ा देता है। आमतौर पे ਸਾਡੇ ਸਰੀਰ ਦਾ ਪੈਨਕ੍ਰੀਅਸ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਨਿਯੰਤਰਿਤ ਕਰਨ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਹੋਣ ਤੋਂ ਰੋਕਣ ਲਈ ਇੱਕ ਹਾਰਮੋਨ ਪੈਦਾ ਕਰਤਾ ਹੈ ਜਿਸ ਨੂੰ इंसुलिन बोला जाता है। इंसुलिन एक ਚਾਬੀ ਵਾਂਗ ਕੰਮ ਕਰता है ਜਿਸ ਵਿੱਚ ਵਾਧੂ ਗਲੂਕੋਜ਼ ਨੂੰ ਖੂਨ ਦੇ ਪ੍ਰਵਾਹ ਤੋਂ ਬਾਹਰ ਅਤੇ ਸਰੀਰ ਦੇ ਸੈੱਲਾਂ ਵਿੱਚ ਜਾਣ ਦੀ ਆਗਿਆ ਦਿੰਦਾ ਹੈ ਜਿੱਥੇ ਇਸ ਨੂੰ ਊਰਜਾ ਲਈ ਵਰਤਿਆ ਜਾ ਸਕਦਾ ਹੈ। हालांकि गर्भ अवस्था के दौरान ਹੋਰਨਾਂ ਹਾਰਮੋਨਾਂ ਦੇ ਪੱਧਰ ਵਿੱਚ ਤਬਦੀਲੀ ਇਸ ਪ੍ਰਕਿਰਿਆ ਵਿੱਚ ਗੜਬੜ ਕਰ ਸਕਦੀਆਂ ਹਨ। आम की तरह पैंक्रियास इंसुलिन पैदा करता है जब खून में ग्लूकोज का पद्धर बढ़ जाता है, पर ये शायद काम नहीं करता। इसलिए हो सकता है कि इंसुलिन की ज़रूरत पड़े। इसनू इंसुलिन प्रतिरोध किया जाता है। गर्भवती शुगर विकसित ਹੁੰਦੀ ਹੈ ਜੋ ਸਰੀਰ ਵਿੱਚ ਵੱਧਦੀ ਮੰਗ ਨੂੰ ਪੂਰਾ ਨਹੀਂ ਕਰ ਸਕਦਾ। ਲੋੜੀਂਦੇ इंसुलिन ਦੇ ਬਗੈਰ ਘੱਟ ग्लूकोज खून ਦੇ प्रवाह से बाहर जा सकता है
ਅਤੇ ਖੂਨ ਵਿੱਚ ग्लूकोज का पद्धर बहुत ज़्यादा रह सकता है। गर्भ अवस्था की ਸ਼ੂਗਰ के ਕੁਝ ਆਮ ਲੱਛਣ ਹਨ ਜਿਨ੍ਹਾਂ ਦਾ ਤੁਸੀਂ ਨਿਦਾਨ ਤੋਂ ਪਹਿਲਾਂ ਅਨੁਭਵ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਇਹਨਾਂ ਵਿੱਚ ਸ਼ਾਮਲ ਹੋ ਸਕਦੇ ਹਨ ਧੁੰਦਲਾ ਦਿਖਾਈ ਦੇਣਾ, ਪਿਸ਼ਾਬ ਦੀ ਵਾਰਬੰਦਤਾ ਵਿੱਚ ਵਾਧਾ, बढ़ी हुई प्यास, थकावट ਅਤੇ ਬਾਰ-ਬਾਰ ਪਿਸ਼ਾਬ ਨਾਲੀ ਦੀ ਲਾਗ। ਇਹ ਲੱਛਣ ਤੁਹਾਡੇ ਖੂਨ ਵਿੱਚ ਗਲੂਕੋਜ਼ ਕੇ ਪੱਧਰ ਵਿੱਚ ਸੁਧਾਰ ਦੇ ਨਾਲ ਘੱਟ ਹੋ ਜਾਣੇ ਚਾਹੀਦੇ ਹਨ। ਸਿਰਲੇਖ ਪੜ੍ਹੋ। आपकी तीसरी तिमाही तक लगभग 28 हफ्ते ਤੁਹਾਡੇ ਬੱਚੇ के मुख्य अंग चंगी तरह विकसित हो जाते हैं, परंतु अजे भी महत्वपूर्ण है कि आप अपने खून ਵਿੱਚ ग्लूकोज ਦੇ ਪੱਧਰ को जितना संभव हो सके ठीक के नज़दीक रखें। ਆਦਰਸ਼ ਪੱਧਰ ਜਿਨ੍ਹਾਂ ਲਈ ਤੁਹਾਨੂੰ ਟੀਚਾ ਰੱਖਣਾ ਚਾਹੀਦਾ ਹੈ ਬਾਹਰੇ ਤੁਹਾਡੀ ਡਾਇਬੈਟਿਕ ਟੀਮ ਆਪ ਨਾਲ ਗੱਲਬਾਤ ਕਰੇਗੀ ਜੋ ਤੁਹਾਡੇ ਨਿਯੰਤਰਣ ਨੂੰ ਸੰਯੋਗ ਬਣਾਉਣ ਲਈ ਤੁਹਾਡੀ ਗਰਭ ਅਵਸਥਾ ਦੌਰਾਨ आपकी ਮਦਦ ਕਰੇਗੀ। ਜੇ आपके खून ਵਿੱਚ ग्लूकोज का पद्धर बहुत ज़्यादा रहन ਲਈ ਛੱਡ ਦਿੱਤਾ ਜਾਂਦਾ ਹੈ तो ਤੁਹਾਡੇ ਬੱਚੇ ਨੂੰ ਬਹੁਤ ਜ਼ਿਆਦਾ ਕੈਲੋਰੀ ਪ੍ਰਦਾਨ ਕੀਤੀਆਂ ਜਾਣਗੀਆਂ ਅਤੇ ਇਸ ਜਟਿਲ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਇਹ महत्वपूर्ण है कि ਤੁਹਾਨੂੰ आपको पता होना चाहिए कि ਇਹ ਸਮੱਸਿਆਵਾਂ ਕੀ ਹਨ। ਇਹਨਾਂ ਬਾਰੇ ਤੁਹਾਡੀ ਦਾਈ ਅਤੇ ਜਾਂ ਮੈਡੀਕਲ ਟੀਮ ਨਾਲ ਹੋਰ ਚਰਚਾ ਕੀਤੀ ਜਾ ਸਕਦੀ ਹੈ ਜਦ ਤੁਹਾਡੀ ਆਪਣੀ ਕਲੀਨਿਕ अपॉइंटमेंट जब आप अपनी क्लिनिक अपॉइंटमेंट में जाते हो। समस्यावां जिनका ਤੁਸੀਂ ਆਪ ਅਨੁਭਵ ਕਰ ਸਕਦੇ ਹੋ ਉਹਨਾਂ ਵਿੱਚ ਪ੍ਰੀ ਐਕਲੈਪਸੀਆ ਗਰਭ ਵਿੱਚ ਬਹੁਤ ਜ਼ਿਆਦਾ ਤਰਲ ਪਦਾਰਥ ਵਿਕਸਿਤ ਹੋਣਾ, ਜਣੇਪੇ ਦੌਰਾਨ ਮੁਸ਼ਕਲਾਂ ਅਤੇ ਪ੍ਰਕਿਰਤ ਜਣੇਪਾ, ਇੰਡਿਊਸਿਵ ਲੇਬਰ ਜੋ सिजेरियन एक्शन शामिल हैं। आपके बच्चे की संभावित जटिल समस्यावां विच गर्भ अवस्था दौरान उन्हां दे भार दा ਵਧਣਾ शामिल है ਅਤੇ इन दे खून विच ग्लूकोज का पद्धर जन्म तो बाद ਘੱਟ ਹੋ ਸਕਦਾ ਹੈ ਅਤੇ ਉਹਨਾਂ ਦੇ ਟਿਕਣ ਤੱਕ ਨਿਗਰਾਨੀ ਦੀ ਜ਼ਰੂਰਤ ਹੋ ਸਕਦੀ ਹੈ ਅਤੇ ਮੁਰਦਾ ਬੱਚੇ ਜੰਮਣ ਦਾ ਜੋਖਮ ਬਹੁਤ ਥੋੜਾ ਜਿਹਾ ਵੱਧ ਸਕਦਾ है। याद रखें तो आपकी गर्भ अवस्था की शुगर ਦੇ ਸਹੀ ਇਲਾਜ ਹੋ ਸਕਦੇ हैं। ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਜਟਿਲ ਸਮੱਸਿਆ ਦਾ ਅਨੁਭਵ ਨਾ करें। सिरलेख को पढ़ें। कई मरतबा तो आपके खून में ग्लूकोज के ਪੱਧਰਾਂ ਨੂੰ ਨਿਯੰਤਰਿਤ ਕਰਨ ਲਈ
खुराक संबंधी तब्दीलियां करने का पालन करना काफ़ी ਜ਼ਰੂਰੀ होता है। ਪਰ ਇਸ ਨੂੰ ਪ੍ਰਾਪਤ ਕਰਨ ਲਈ ਤੁਹਾਡੇ ਕੁਝ ਔਰਤਾਂ ਨੂੰ ਦਵਾਈ ਖਾਣੀ ਜਾਂ ਇਨਸੂਲਿਨ ਦੇ ਟੀਕੇ ਲਾਉਣ ਦੀ ਜ਼ਰੂਰਤ ਹੋਵੇਗੀ। ਇਹ ਅਕਸਰ ਤੁਹਾਡੇ ਨਿਯੰਤਰਣ ਤੋਂ ਬਾਹਰ ਹੋ ਸਕਦਾ ਹੈ, ਪਰੰਤੂ ਇਹ ਅਜੇ ਵੀ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਦਵਾਈ ਦੇ ਨਾਲ ਜਾਂ ਬਿਨਾਂ ਦਵਾਈ ਦੇ ਖੁਰਾਕ ਦੀ ਸਲਾਹ ਦੀ ਪਾਲਣਾ ਕਰਦੇ ਰਹੋ। ਅਸੀਂ ਹੁਣ ਗਰਭ ਅਵਸਥਾ ਦੀ ਸ਼ੂਗਰ ਨਾਲ ਸਿਹਤਮੰਦ ਭੋਜਨ ਦੇ ਵੀਡੀਓ 1 ਦੇ ਅੰਤ 'ਤੇ ਪਹੁੰਚ ਗਏ ਹਾਂ। हमको उम्मीद है कि ਗਰਭ ਅਵਸਥਾ ਦੀ ਸ਼ੂਗਰ ਕੀ ਹੈ, ਇਸ ਦੇ ਸੰਭਾਵਿਤ ਮਾਤੇ ਪ੍ਰਭਾਵ ਅਤੇ ਇਸ ਨੂੰ ਸਿਹਤ ਦੇ ਜੋਖਮਾਂ ਨੂੰ ਘਟਾਉਣ ਅਤੇ ਸਿਹਤਮੰਦ ਖੁਸ਼ਹਾਲ ਗਰਭ ਅਵਸਥਾ ਨੂੰ ਉਤਸ਼ਾਹਿਤ ਕਰਨ ਕੇ ਵਾਸਤੇ ਕਿਵੇਂ ਵਰਤਿਆ ਜਾ ਸਕਦਾ ਹੈ ਤਰੀਕੇ ਨਾਲ ਸੰਬੰਧਿਤ ਵੀਡੀਓ ਦੇ ਅੰਤ ਵਿੱਚ ਉਜਾਗਰ ਕੀਤੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਹਨ। ਇਹ ਵੀਡੀਓ NHS ਗ੍ਰੇਟਰ ਗਲਾਸਗੋ ਅਤੇ ਕਲਾਈਡ ਡਾਇਬੀਟੀਜ਼ ਸਰਵਿਸ ਤੋਂ ਦਰਜ ਹੋਏ ਖੁਰਾਕ ਮਾਹਿਰਾਂ ਦੁਆਰਾ ਤਿਆਰ ਕੀਤਾ ਗਿਆ ਹੈ। ਅਸੀਂ ਵੇਖਣ ਲਈ ਤੁਹਾਡਾ ਆਪਕਾ ਧੰਨਵਾਦ ਕਰਦੇ ਹਾਂ ਅਤੇ ਹੁਣ ਤੁਹਾਨੂੰ ਵੀਡੀਓ 2 ਦੇਖਣ ਲਈ ਉਤਸ਼ਾਹਿਤ ਕਰਦੇ ਹਾਂ। ਸਿਹਤਮੰਦ ਭੋਜਨ ਅਤੇ ਭੋਜਨ ਸਮੂਹਾਂ ਬਾਰੇ ਸੰਖੇਪ ਜਾਣਕਾਰੀਆਂ।